ਵੇਖੋ ਕਿਵੇਂ ਪੰਛੀ ਚੋਗਾ ਚੁਗ ਰਹੇ ਨੇ। ਮੈਂ ਅੱਜ ਸੁਬਾਹ ਪੰਛੀਆਂ ਨੂੰ ਚੋਗਾ ਪਾਇਆ। ਹੁਣ ਆਪਾਂ ਵੱਡੇ ਪੱਧਰ ਤੇ ਇਹਨਾਂ ਲਈ ਖਾਣਾ ਤਿਆਰ ਕਰਿਆ ਕਰਾਂਗੇ ਤੇ ਬਣਾਇਆ ਕਰਾਂਗੇ ਤੇ ਪਾਇਆ ਕਰਾਂਗੇ। ਬਹੁਤ ਕੀਮਤੀ ਆ ਸਾਡੇ ਪੰਛੀ ਵੀ, ਸਾਡੇ ਲਈ ਕੁਦਰਤ ਦੇ ਸਾਡੇ ਵਰਗੇ ਜੀਵ ਨੇ। ਆਪਣਾ ਫਰਜ਼ ਬਣਦਾ ਇਹਨਾਂ ਨੂੰ ਪਾਣੀ ਪਿਲਾਉਣਾ, ਇਹਨਾਂ ਨੂੰ ਦਾਣਾ ਦੇਣਾ ਸਾਡਾ ਫਰਜ਼ ਹੈ।